ਸਤਿ ਸ਼੍ਰੀ ਅਕਾਲ ਜੀ, ਮੈਂ ਸਰਬਜੀਤ ਫਿਰ ਇਹ ਪ੍ਰੋਗਰਾਮ ਤੁਹਾਡੇ ਲੈ ਕੇ ਹਾਜ਼ਰ ਹੋਈਆਂ ਅੱਗੇ ਕਿ ਇਹ ਪ੍ਰੋਗਰਾਮ ਜਿਹੜਾ ਅਸੀਂ ਚਲਾ ਰਹੇ ਹਾਂ ਕਨੈਕਟ ਵਿਦ ਯੋਰ ਚਾਈਲਡ। ਤੇ ਇਹਦੇ ਸੈਗਮੈਂਟ ਦੇ ਵਿੱਚ ਸਾਨੂੰ ਕਾਫੀ ਇਸ ਸੈਗਮੈਂਟ ਦੇ ਵਿੱਚ ਜਿਹੜਾ ਅਸੀਂ ਅੱਜ ਡਿਸਕਸ ਕਰ ਰਹੇ ਹਾਂ ਇਹ ਸਾਨੂੰ ਕਾਫੀ ਪੈਰੈਂਟਸ ਨੇ ਰਿਕੁਐਸਟ ਕੀਤਾ ਸੀ ਕਿ ਐਕਚੁਅਲੀ ਗ੍ਰੈਂਡ ਪੈਰੈਂਟਸ ਨੇ ਰਿਕੁਐਸਟ ਕੀਤਾ ਸੀ ਇਸ ਵਾਰੀ ਇਸ ਪ੍ਰੋਗਰਾਮ 'ਤੇ ਜਿਹੜਾ ਅੱਜ ਦਾ ਸਾਡਾ ਟੌਪਿਕ ਆ ਇਹਦੇ ਵਿੱਚ ਹੈਗਾ ਕੰਟਰੋਲਿੰਗ ਪੇਰੈਂਟਸ। ਤੇ ਇਹਦੇ ਉੱਤੇ ਐਲੈਬੋਰੇਟ ਕਰਨ ਲਈ ਦੇ ਲਈ ਮੇਰੇ ਨਾਲ ਬਲਜੀਤ ਬਾਬਾ ਜੀ ਨੇ। ਸਤਿ ਸ਼੍ਰੀ ਅਕਾਲ ਬਲਜੀਤ ਜੀ, ਜੀ ਆਇਆਂ ਨੂੰ। ਸਤਿ ਸ਼੍ਰੀ ਅਕਾਲ ਜੀ। ਤੇ ਤੁਸੀਂ ਮੈਨੂੰ ਬਲਜੀਤ ਜੀ ਆਪਣੇ ਪ੍ਰੋਗਰਾਮ ਤੋਂ ਕਾਫੀ ਲੋਕਾਂ ਨੇ ਈਮੇਲਸ ਤਾਂ ਟੈਕਸਟ ਮੈਸੇਜ ਆਏ। ਐਕਚੁਅਲੀ ਮੈਂ ਤੁਹਾਨੂੰ ਸਾਡੇ ਆਪਣੇ ਗਰੁੱਪ ਤੇ ਇੱਕ ਗ੍ਰੈਂਡ ਪੇਰੈਂਟ ਲੇਡੀ ਨੇ ਮੈਨੂੰ ਪੁੱਛਿਆ ਕਿ ਤੁਸੀਂ ਆਹ ਪ੍ਰੋਗਰਾਮ ਤਾਂ ਕਰ ਰਹੇ ਆ ਪਰ ਇਹਦੇ ਪ੍ਰੋਗਰਾਮ ਦੇ ਵਿੱਚ ਸਾਨੂੰ ਇੱਕ ਇਹ ਚੀਜ਼ ਜ਼ਰੂਰ ਦੱਸਿਓ ਕਿ ਅੱਜ ਕੱਲ੍ਹ ਦੀਆਂ ਜਿਹੜੀਆਂ ਕੁੜੀਆਂ ਆ ਉਹ ਬਹੁਤ ਜ਼ਿਆਦਾ ਕੰਟਰੋਲਿੰਗ ਆ, ਬੱਚਿਆਂ ਨੂੰ ਬਹੁਤ ਤੰਗ ਕਰਦੀਆਂ ਆ। ਉਹ ਦੇਖੋ ਇਹ ਆਪਾਂ ਪ੍ਰੋਗਰਾਮ ਤਾਂ ਲੈ ਕੇ ਆਏ ਪੈਰੈਂਟਸ ਤੇ ਗ੍ਰੈਂਡ ਪੇਰੈਂਟ ਨੇ ਮੈਨੂੰ ਸਪੈਸ਼ਲੀ ਉਹਨੇ ਕਿਹਾ ਕਿ ਤੁਸੀਂ ਜ਼ਰੂਰ ਇੱਥੇ ਐਲੈਬੋਰੇਟ ਕਰਿਓ ਕਿ ਜਦੋਂ ਕੁੜੀਆਂ, ਕਿਉਂਕਿ ਅੱਜ ਕੱਲ੍ਹ ਬੱਚਿਆਂ ਦੀ ਲਾਈਫ ਬਹੁਤ ਬਿਜ਼ੀ ਆ ਤੇ ਕੰਪੀਟੀਸ਼ਨ ਬਹੁਤ ਆ ਸਕੂਲਾਂ ਦੇ ਵਿੱਚ, ਕਿਉਂਕਿ ਕੰਪੀਟੀਸ਼ਨ ਬਹੁਤ ਆ। ਤਾਂ ਉਹ ਜਿੱਦਾਂ ਜਿਹੜੀ ਦਾਦੀ ਸੀ ਉਹ ਕਹਿੰਦੀ ਮੈਨੂੰ ਤਾਂ ਆਪਣੇ ਪੋਤੇ ਪੋਤੀਆਂ ਤੇ ਤਰਸ ਆਉਂਦਾ ਹੈ ਕਿ ਉਹਨਾਂ ਦੇ ਪੈਰੈਂਟ ਕਿੱਦਾਂ ਉਹਨਾਂ ਨੂੰ ਬੰਬੀਰੀ ਵਾਂਗ ਕਮਾਈ ਰੱਖਦੇ ਆ, ਉੱਥੇ ਟਿਊਸ਼ਨ ਤੇ ਲੈ ਗਏ, ਉੱਥੇ ਲੈ ਗਏ, ਉੱਥੇ ਲੈ ਗਏ, ਫਿਰ ਉਹਨਾਂ ਨੂੰ ਉਹੀ ਕਰਾਉਣਾ ਜੋ ਉਹ ਚਾਹੁੰਦੇ ਆ। ਮਤਲਬ ਵੀ ਐਟ ਦੀ ਐਂਡ ਤੇ ਕਿ ਉਹ ਕੰਟਰੋਲਿੰਗ ਪੇਰੈਂਟਸ ਬਹੁਤ ਆ, ਬੱਚਿਆਂ ਨੂੰ ਕਹਿੰਦੀ ਬਰੀਦ ਕਰਨ ਨੂੰ ਨਹੀਂ ਟਾਈਮ ਮਿਲਦਾ। ਸੋ ਤੁਸੀਂ ਇਹਦੇ ਤੇ ਜ਼ਰੂਰ ਰੋਸ਼ਨੀ ਪਾਓ ਕਿ ਪੇਰੈਂਟ ਜਿਹੜੇ ਆ ਕੰਟਰੋਲਿੰਗ ਪੇਰੈਂਟ ਜ਼ਿਆਦਾ ਹੋਣਾ ਚੰਗਾ ਹੈ ਕਿ ਨਹੀਂ ਹੋਣਾ, ਜਾਂ ਕਿੰਨਾ ਕੁ ਹੋਣਾ ਚੰਗਾ ਹੈ। Yes, very beautiful topic ji. Thank you Sarabjit ji for this question, and thanks to the listeners ਜਿਨ੍ਹਾਂ ਨੇ ਸਾਨੂੰ ਪੁੱਛ ਰਹੇ ਨੇ ਇਹ questions. Look, controlling behavior, it can be of a parent, it can be of a partner, it can be of a child. ਹਾਂਜੀ, ਹੋ ਸਕਦਾ ਹੈ ਕਿ ਜਿਹੜਾ ਕੰਟਰੋਲਿੰਗ ਬਿਹੇਵੀਅਰ ਹੈ ਇਟ ਕੈਨ ਬੀ ਕਿ ਤੁਹਾਡਾ ਜਿਹੜਾ ਸਪਾਊਸ ਹੈ ਫੈਮਿਲੀ ਦੇ ਵਿੱਚ ਉਹ ਤੁਸੀਂ ਉਹ it's very controlling of all the activities from day till night within the house. It can be possible it's your child who is controlling you. You might not be realizing it, but child they ਜਿਵੇਂ ਕਹਿੰਦਾ ਉਵੇਂ ਹੀ ਚੱਲ ਰਹੇ ਹੋ ਤੁਸੀਂ। So controlling behavior or ਜਿਹੜੀ psychology, the way psychology defines any person who got a controlling behavior, underlying that is loads of fear, worry, and they're scared of things, they worry a lot about things. Okay, right? So that's why they want to control in such a way so that ki sara kuch mere hath ch hi hai. They tighten the grip to the extent that they get so anxious if the grip goes away. It is very catch-22 situation, because if you tell them that loosen your grip so that you can relax. So there's a lovely book by Richard Bash, I think the name is, it's called Illusions. And there's a lovely story of a twig which is under the water, and the twig is clinging to rocks, and the water current is going so fast, and the twig, most of the twigs, they're saying cling to it, and it is being bashed completely by water current. At one point this twig says that, you know what, I want to flow with the current. And releases the grip. Right? And once he released the grip, everybody around started saying, you know what, you're gonna suffer, you're gonna regret that. He said, you know what, I want to have a change. ਤੇ ਉਹ ਕੰਟਰੋਲ ਜਿਹੜਾ ਉਹਦਾ ਗ੍ਰਿਪ ਹੈ ਉਹ ਛੱਡ ਦਿੰਦਾ, and that twig flows, of course bashed, but eventually water current ਨਾਲ flow ਹੋਣਾ, there's a loads of freedom. Just it's a metaphor, but to explain that control anyone, parent especially doing, it's my humble request that once you just loosen the grip, you'll make your life easy, and you'll make this parenting journey very easy for yourself and for your child. Sometimes ਬਲਜੀਤ ਜੀ ਮੈਨੂੰ ਲੱਗਦਾ ਪੈਰੈਂਟਸ ਉਹ ਰਿਅਲਾਈਜ਼ ਵੀ ਨਹੀਂ ਕਰਦੇ ਕਿ ਉਹ ਕੰਟਰੋਲ
ਉਹ ਕੰਟਰੋਲਿੰਗ ਆ ਨਹੀਂ ਪਤਾ ਲੱਗਦਾ ਜਾਂ ਉਹ ਕੰਟਰੋਲ ਕਰ ਰਹੇ ਆ ਕਿਉਂਕਿ ਜਿੱਦਾਂ ਪਾਸਟ ਦੇ ਵਿੱਚ ਵੀ ਜਿਹੜੀ ਜਿੱਦਾਂ ਆਪਾਂ ਕਹਿੰਦੇ ਹੁਣ ਡੈਕੇਡਸ ਦੇ ਵਿੱਚ ਚੇਂਜ ਹੋਇਆ ਕਿ ਪਹਿਲਾਂ ਪੇਰੈਂਟਸ ਬਹੁਤ ਕੰਟਰੋਲਿੰਗ ਹੁੰਦੇ ਸੀ ਉਦੋਂ ਦੇ ਈਰਾ ਦੇ ਪੇਰੈਂਟਸ ਥੋੜੇ ਕੰਟਰੋਲਿੰਗ ਫਿਰ ਥੋੜੇ ਕੰਟਰੋਲਿੰਗ ਹੁੰਦੇ ਸੀ ਉਹਨਾਂ ਨੂੰ ਸ਼ਾਇਦ ਆਪ ਨੂੰ ਵੀ ਨਹੀਂ ਪਤਾ ਕਿ ਉਹ ਇੰਨੇ ਕੰਟਰੋਲਿੰਗ ਪੇਰੈਂਟ ਆ ਤੇ ਸ਼ਾਇਦ ਉਹਨਾਂ ਨੂੰ ਵੀ ਇਹ ਸਿੱਖਣ ਦੀ ਜ਼ਰੂਰਤ ਆ ਆਮ ਸ਼ੋਰ ਤੁਹਾਡੀ ਤੁਸੀਂ ਜਿੱਦਾਂ ਜਿਹੜੀ ਬੁੱਕ ਵੀ ਲਿਖੀ ਆ ਤਾਂ ਉਹਦੇ ਵਿੱਚ ਵੀ ਇਹਦੇ ਵਿੱਚ ਤੁਸੀਂ ਇਹ ਐਲੈਬੋਰੇਟ ਕੀਤਾ ਹੈ ਕਿ ਹਾਊ ਟੂ ਬੀ ਅ ਗੁੱਡ ਪੈਰੈਂਟਿੰਗ ਐਂਡ ਕੰਟਰੋਲਿੰਗ ਕਿੱਦਾਂ ਸਟਾਪ ਕਰਨੀ ਆ ਹਾਂਜੀ ਇਹਦੇ ਵਿੱਚ ਤੁਸੀਂ ਹੈ ਨਾ ਜਿੱਦਾਂ ਥੋੜੇ ਈਜ਼ੀ ਵੇ ਦੇ ਨਾਲ ਸਾਡੇ ਪੇਰੈਂਟਸ ਨੂੰ ਦੱਸੋਗੇ ਜਿਹੜੇ ਵਾਚ ਕਰ ਰਹੇ ਆ ਕਿ ਉਹ ਕਿੱਦਾਂ ਇਹਨੂੰ ਲੈਟ ਗੋ ਕਰ ਸਕਦੇ ਆ ਜਾਂ ਫਰੀडम ਦੇ ਸਕਦੇ ਆ ਜਾਂ ਲਾਈਟ ਪੈਰਿੰਗ ਕਰ ਸਕਦੇ ਆ ਪਹਿਲਾਂ ਨਾ ਥੋੜਾ ਜਿਹਾ ਲੈਟਸ ਸੀ ਵਾਟ ਇਜ਼ ਕੰਟਰੋਲਿੰਗ ਬਿਕਾਜ਼ ਤੁਹਾਨੂੰ ਨਹੀਂ ਪਤਾ ਲੱਗ ਰਿਹਾ ਹੋਣਾ ਕਿ ਵੀ ਕੰਟਰੋਲਿੰਗ ਕੀ ਮਤਲਬ ਹੈ ਇਸ ਵੇਲੇ ਕੰਟਰੋਲਿੰਗ ਛੋਟੀ ਜਿਹੀ ਐਗਜ਼ਾਮਪਲ ਲੈਣੇ ਆ ਵੈਨ ਯੂ ਆਰ ਫੀਡਿੰਗ ਯੋਰ ਚਾਈਲਡ ਇਨ ਫਰੰਟ ਆਫ ਟੀਵੀ ਲੈਟਸ ਸੇ ਤੁਸੀਂ ਇਹਨਾਂ ਨੂੰ ਗੈਜਟ ਲਾਤਾ ਕਿ ਇਹਨੇ ਬਾਸ ਨਹੀਂ ਖਾਣਾ ਲੈਟ ਮੀ ਕੁਇਕਲੀ ਫੀਡ right ਇਹ ਤੁਹਾਡਾ ਕੰਟਰੋਲ ਹੈ over the situation because you are not giving the opportunity to your child to satisfy remember 4 C's ਦੀ ਮੈਂ ਗੱਲ ਕਰਦੀ ਹੁੰਦੀ ਹਾਂ ਤੇ ਜਿਹੜੀ curiosity ਉਹਦੀ ਫੂਡ ਦੀ ਟੈਕਸਚਰ ਦੀ ਦੇਖਣ ਦੀ ਕਿ ਫੂਡ ਕਿਹੜਾ ਹੈਗਾ ਆਪਣੀ ਸੈਂਸਸ ਨੂੰ ਯੂਜ਼ ਕਰਨ ਦੀ ਤੁਸੀਂ ਉਹ ਓਪਰਚੁਨਿਟੀ ਉਹ ਤੋਂ ਲੈ ਲਈ ਐਂਡ ਯੂ ਬਿਕਾਜ਼ ਯੂ ਵਾਂਟ ਟੂ ਬੀ ਇਨ ਕੰਟਰੋਲ unknowingly ਤੁਹਾਡੇ ਇੰਟੈਂਸ਼ਨ ਤੇਰੀ ਦਿਮਾਗ 'ਚ ਹੈਗੀ ਉਹ ਮਦਰ ਦੇ ਹੈਗੀ ਹੈ ਕਿ ਯੂ ਨੋ ਵਾਟ ਐਟ ਲੀਸਟ ਦਿਸ ਇਜ਼ ਬ੍ਰੇਕਫਾਸਟ ਟਾਈਮ ਔਰ ਲੰਚ ਟਾਈਮ ਮਾਈ ਚਾਈਲਡ ਵਿਲ ਈਟ ਐਂਡ ਈਵਨ ਇਫ he or she eats with watching Peppa Pig or any other TV program I don't mind at least he's eating what ਤੁਹਾਡਾ ਕੰਟਰੋਲ ਹੈਗਾ ਹਾਂਜੀ and unknowingly definitely unknowingly you are taking away opportunity of your child for proper growth ਇਹ ਕੰਟਰੋਲ ਹੈ ਹੁਣ ਕੰਟਰੋਲਿੰਗ ਜਿਹੜਾ ਬਿਹੇਵੀਅਰ ਹੈ ਛੋਟਾ ਜਿਹਾ ਐਗਜ਼ਾਮਪਲ ਸੀਗਾ ਇਹ ਕੰਟਰੋਲਿੰਗ ਜਿਹੜਾ ਬਿਹੇਵੀਅਰ ਹੈ ਲੈਟਸ ਸੇ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦੀ ਹਾਂ ਯੂ ਪੁੱਟ yourself in a situation let's say ਕਿ ਤੁਹਾਡੇ you at a workplace and you have given some task ਤੁਹਾਡੇ ਜਿਹੜੇ boss ਹੈ ਔਰ ਤੁਹਾਡੇ ਜਿਹੜੇ manager ਹੈਗੇ ਨੇ every 2 minutes is coming keeping an eye what you're doing and asking you do this how you will feel ਕਿਵੇਂ ਲੱਗਦਾ ਤੁਹਾਨੂੰ ਉਸ ਵੇਲੇ it's suffocating right and it'll irritate you it'll suffocate you it'll annoy you to the extent that you will quit you can't say anything because it's boss right you can't say you feel like screaming but you can't do it exactly something similar happens in your child's world authority ਹੈਗੀ ਹੈ parent ਹੈਗੇ ਕੁਝ ਕਹਿ ਨਹੀਂ ਸਕਦਾ ਉਹ ਜਾਂ ਤਾਂ through tantrum show ਕਰੂਗਾ ਜਾਂ ਫਿਰ misbehave ਕਰੂਗਾ sibling ਨੂੰ hit ਕਰੂਗਾ toys throw ਕਰੂਗਾ ਕੁਝ melt down ਹੋਊਗਾ but it is a retaliation of excessive control ਜਿਹੜਾ ਤੁਹਾਡਾ excessive control ਹੈਗਾ ਮੈਂ ਉਹਦੇ shoe laces tie ਕਰਦਾ ਕਿਉਂਕਿ ਸਕੂਲ ਲੇਟ ਨਾ ਹੋ ਜਾਏ ਉਹਨੂੰ ਹੋਣ ਦੋ ਇੱਕ ਦਿਨ ਲੇਟ let child have the consequence ਉਹ ਜਦੋਂ ਲੇਟ ਹੁੰਦਾ ਹੈ ਤੇ ਉੱਥੇ ਟੀਚਰ ਦੇ ਲਾਸਟ ਕੁਐਸਚਨ ਰਾਈਟ ਦੇ ਵਿਲ ਆਸਕ ਉਹਨੂੰ ਫੇਸ ਕਰਨਾ ਚਾਹੀਦਾ ਉਹ 'ਚ ਤੁਹਾਡੀ ਕੋਈ you don't feel embarrassed and you know what I've done few clients and one of the client actually teamed up with the teachers teacher ਨੂੰ ਬੋਲਿਆ ਉਹਨਾਂ ਨੇ ਕਿ ਮੇਰਾ ਬੱਚਾ ਸਵੇਰੇ ਕਾਰ 'ਚ ਬੈਠਣ ਲੱਗੇ ਬਹੁਤ ਜ਼ਿਆਦਾ ਜ਼ਿੱਦ ਕਰਦਾ ਹੈ ਹਾਂਜੀ and again it's the multiple reasons ho sakde ki bacha kyun nahi ja raha school but if you recognize the reasons tusi pehla unnu sort out kar lo but je bacha ਕਰ ਰਿਹਾ ਉਹਨੂੰ ਪਹਿਲਾਂ ਤਾਂ ਉਹਨੂੰ ਐਡਵਾਂਸ ਦੇ ਵਿੱਚ ਸਾਰਾ ਕੁਝ ਦੱਸ ਦਿਓ ਕਿ ਇੰਨੇ ਕੁ ਵਜੇ ਆਪਾਂ ਕਾਰ 'ਚ ਬੈਠਣਾ ਹੈ ਇੰਨੇ ਵਜੇ ਜਾਣਾ ਹੈ ਜੇ ਤੁਸੀਂ ਨਹੀਂ ਗਏ ਤੁਸੀਂ ਯੂ ਵਿਲ ਗੋ ਇਨ ਯੂਰ ਪਜਾਮਾਸ okay ਬਿਲਕੁਲ and because you've prepared karta tusi you're not punishing but this is the consequence let's say right and tusi nahi fair vi tusi you try to help your child but what this mother did she teamed up she made a plan and she met the teacher because she wanted her child to go in the morning happily and not always having a meltdown I mean it's so stressful for a parent ਸਾਰਾ ਦਿਨ ਫਿਕਰ ਕਰਦਾ ਰਹਿੰਦਾ ਹੈ ਕਿ ਬੱਚਾ ਰੋਂਦਾ ਸਕੂਲ ਗਿਆ ਹਰਟਫੁਲ ਵੀ ਹੁੰਦਾ ਪੈਰੈਂਟਸ ਲਈ ਜੇ ਤੁਸੀਂ ਆਪਣੇ ਬੱਚੇ ਨੂੰ ਰੋਂਦਾ ਜਾਂਦਾ ਦੇਖ ਕੇ ਤੁਹਾਡਾ ਆਪਣਾ ਦਿਲ ਬਾਅਦ ਚ ਤੁਸੀਂ ਫੀਲ ਕਰਦੇ ਹੋ ਹਨਾ ਬਿਲਕੁਲ ਫੀਲ ਕਰਦੇ ਤੇ ਉਹ ਬੱਚੇ ਟੀਚਰ ਨੂੰ ਦੱਸਿਆ ਕਿ ਇਹ ਜੇ ਹੋ ਸਕਦਾ ਲੇਟ ਆਊਗਾ ਹੋ ਸਕਦਾ ਹੈ he'll be in his pajamas and teachers ਨੇ
team bana ke, so that because what they want to do, they want child to learn something, want to change the behavior, right? ਹਾਂਜੀ ਹਾਂਜੀ And slow and child went in the class, obviously he was feeling very difficult, very awkward, Yeah, and with the conversation with teacher and mom, this child started changing his behavior. ਤੇ ਫਿਰ meltdown ਥੋੜੇ ਘੱਟ ਹੋਏ। ਉਹ 'ਚ ਜਿਹੜਾ ਕੰਟਰੋਲ ਹੈ, ਅਗੇਨ ਆਮ ਕਮਿੰਗ ਟੂ ਦ ਕੰਟਰੋਲ ਪਾਰਟ, ਦੈਟ ਪੇਰੈਂਟਸ ਜਿਹੜਾ ਕੰਟਰੋਲ ਹੈਗਾ ਉਹਨੂੰ ਲੂਜ਼ ਕਰੋ, ਲੂਜ਼ਨ ਕਰੋ, so that your child will learn to loosen up as well, because you are rubbing your anxiety, you are rubbing your restlessness on child. ਜੇ ਬੱਚਾ ਤੁਹਾਡਾ ਬਹੁਤ ਜ਼ਿੱਦੀ ਹੈ, ਬਹੁਤ ਜ਼ਿੱਦੀ ਹੈ, please I request all the parents to look within ਕਿ ਬੱਚਾ ਜੇ ਤੁਹਾਡਾ ਜ਼ਿੱਦੀ ਹੈ, definitely ਤੁਸੀਂ ਕਿਤੇ ਨਾ ਕਿਤੇ ਜ਼ਿੱਦ ਕਰ ਰਹੇ ਹੋ, right? I'm not talking ਤੁਸੀਂ ਜ਼ਿੱਦ ਆਪਣੀ normal life 'ਚ ਕਰ ਰਹੇ ਹੋ, but ਤੁਸੀਂ ਬੱਚੇ ਨਾਲ ਬਹੁਤ ਕੋਈ ਜ਼ਿੱਦ ਕਰ ਰਹੇ ਹੋ, so you rub your behavior on your child completely unknowingly. ਹੋ ਸਕਦਾ ਤੁਸੀਂ, ਹੋ ਸਕਦਾ ਤੁਹਾਡਾ ਪਾਰਟਨਰ, ਹੋ ਸਕਦਾ ਤੁਹਾਡੇ ਫੈਮਿਲੀ ਕੋਈ ਐਕਸਟੈਂਡਡ ਫੈਮਿਲੀ ਜੇ ਤੁਸੀਂ ਹੈਗੇ ਹੋ, ਤੇ ਬੱਚਾ ਉੱਥੋਂ ਐਬਜ਼ੌਰਬ ਕਰ ਰਿਹਾ ਹੈ ਉਹ ਬਿਹੇਵੀਅਰ, ਕੰਟਰੋਲਿੰਗ ਬਿਹੇਵੀਅਰ। ਹਾਂਜੀ ਹਾਂਜੀ, ਜਿੱਦਾਂ ਤੁਸੀਂ ਬਹੁਤ ਬਿਊਟੀਫੁਲੀ ਜਿੱਦਾਂ ਪਹਿਲਾ ਕੁਐਸਚਨ ਦੱਸਿਆ ਵੀ ਕਿ ਜਦੋਂ ਆਪਾਂ ਬੱਚੇ ਨੂੰ ਫੀਡ ਕਰਦੇ ਹਾਂ, ਆਪਾਂ ਟੀਵੀ ਦੇ ਸਾਹਮਣੇ ਫੀਡ ਕਰ ਸਕਦੇ ਹਾਂ, ਉਹਦੇ ਦੇਖੋ ਕੌਨਸੀਕੁਐਂਸਿਸ ਪੈਰੈਂਟਸ ਲਈ ਕਾਫੀ ਬੈਡ ਆ, ਕਿਉਂਕਿ ਇੱਕ ਤਾਂ ਜਦੋਂ ਤੁਸੀਂ ਬੱਚੇ ਨੂੰ ਤੁਸੀਂ ਕਹਿੰਦੇ ਨਹੀਂ ਉਹਨੂੰ ਉਹਦੀ ਓਪਰਚੁਨਿਟੀ ਤੋਂ ਵਾਂਝਾ ਰੱਖਦੇ ਹੋ, ਉਹਦੀ ਓਪਰਚੁਨਿਟੀ ਉਹ ਤੋਂ ਟੇਕ ਅਵੇ ਕਰਦੇ ਆ ਕਿ ਉਹ ਆਪਣਾ ਫੂਡ ਦਾ ਟੈਕਸਚਰ ਫੀਲ ਕਰੇ, ਉਹਨੂੰ ਟੇਸਟ ਕਰੇ, ਉਹਨੂੰ ਇੰਜੋਏ ਕਰੇ, ਕਿਉਂਕਿ ਜਿਹੜਾ ਬਹੁਤ ਜ਼ਰੂਰੀ ਆ ਬੱਚੇ ਨੂੰ ਉਹ ਕਿਉਂਕਿ ਬ੍ਰਿੰਗਿੰਗ ਆ ਬੱਚਿਆਂ ਨੂੰ ਰੈਕੋਗਨਾਈਜ਼ ਕਰਨਾ ਫੂਡ, ਉਹਦਾ ਟੈਕਸਚਰ, ਉਹਨੂੰ ਕਿਸ ਤਰ੍ਹਾਂ ਖਾਣਾ, ਕਿਸ ਤਰ੍ਹਾਂ ਉਹ ਤੁਸੀਂ ਉਹ ਤੋਂ ਟੇਕ ਅਵੇ ਕਰ ਰਹੇ ਆ। ਕਿੰਨਾ ਸੋਹਣਾ ਬਿਊਟੀਫੁਲੀ ਤੁਸੀਂ ਦੱਸਿਆ। ਪੈਰੈਂਟਸ ਨੂੰ ਪਲੀਜ਼ ਜ਼ਰੂਰ ਇਸ ਪ੍ਰੋਗਰਾਮ ਨੂੰ ਦੇਖੋ ਤਾਂ ਤੁਸੀਂ ਬਹੁਤ ਲਰਨ ਕਰੋਗੇ ਕਿ ਤੁਸੀਂ ਆਪਣੇ ਕਿੰਨੀਆਂ ਅਪਰਚੁਨਿਟੀਜ਼ ਆਪਣੇ ਬੱਚਿਆਂ ਤੋਂ ਅਨਨੋਇੰਗਲੀ, ਕਿਉਂਕਿ ਕੋਈ ਵੀ ਪੈਰੈਂਟਸ ਨੋਇੰਗਲੀ ਤਾਂ ਕੁਛ ਨਹੀਂ ਕਰਦੇ, ਉਹ ਆਪਣੇ ਬੱਚਿਆਂ ਲਈ ਬੈਸਟ ਹੀ ਚਾਹੁੰਦੇ ਆ, ਪਰ ਅਨਨੋਇੰਗਲੀ ਤੁਸੀਂ ਇਹ ਅਪਰਚੁਨਿਟੀਜ਼ ਉਹ ਤੋਂ ਟੇਕ ਅਵੇ ਕਰ ਰਹੇ ਆ। ਪਲੱਸ ਸੇਮ ਟਾਈਮ ਤੁਸੀਂ ਉਸ ਬੱਚੇ ਦੇ ਇਮੋਸ਼ਨਸ, ਉਹਦੀ ਵਾਂਟਿੰਗਸ ਨੂੰ ਸਾਰੇ ਕੁਛ ਨੂੰ ਕੰਟਰੋਲ ਕਰ ਰਹੇ ਆ ਅਨਨੋਇੰਗਲੀ, ਕਿਉਂਕਿ ਪੈਰੈਂਟਸ ਨੂੰ, ਮੈਨੂੰ ਨਹੀਂ ਅੱਜ ਤਾਈਂ ਪਤਾ ਸੀ ਵੀ ਇਹਦਾ ਵੀ ਤੁਸੀਂ ਅਨਨੋਇੰਗਲੀ ਇਹ ਉੱਤੋਂ ਟੇਕ ਅਵੇ ਕਰ ਰਹੇ ਆ, ਉਹਨੂੰ ਕੰਟਰੋਲਿੰਗ ਕਰ ਰਹੇ ਆ। ਫਿਰ ਉਦੋਂ ਬਾਅਦ ਜਦੋਂ ਤੁਸੀਂ ਆਪਣੇ ਸਕੂਲ ਦੀ ਉਦਾਹਰਨ ਦਿੱਤੀ ਆ, ਉਹ ਵੀ ਬਹੁਤ ਬਿਊਟੀਫੁਲੀ ਤੁਸੀਂ ਦੱਸਿਆ ਕਿ ਜਦੋਂ ਆਪਾਂ ਬੱਚੇ ਨੂੰ ਹਾਂ ਉਹਨੂੰ ਟੀਮ ਅਪ ਕਰੋਗੇ, ਉਹਦੀ ਗਲਤੀ ਦਾ ਉਹਨੂੰ, ਜੇ ਬੱਚਾ ਇੰਨਾ ਰਿਜਿਡ ਬਣਦਾ ਹੈ, ਉਹਨੂੰ ਉਹਦੀ ਗਲਤੀ ਦਾ ਅਹਿਸਾਸ ਨਹੀਂ ਕਰਾਉਂਗੇ ਥਰੂ ਐਕਸਪੀਰੀਅੰਸ, ਜਿੱਦਾਂ ਆਪਾਂ ਥਰੂ ਐਕਸਪੀਰੀਅੰਸ ਉਹਨਾਂ ਨੂੰ ਅਹਿਸਾਸ ਕਰਾਉਂਦੇ ਆ, ਉਹ ਪਨਿਸ਼ਮੈਂਟ ਨਹੀਂ ਹੈ, ਉਹ ਕੰਟਰੋਲਿੰਗ ਨਹੀਂ ਹੈ, ਉਹ ਸਗੋਂ ਉਹਨੂੰ ਕੰਟਰੋਲ ਦੇਣਾ ਆ। ਜੀ ਜੀ, ਆਫ ਕੋਰਸ, ਯਾ। ਜੇ ਤੁਸੀਂ ਬੱਚੇ ਨੂੰ ਕੰਟਰੋਲ ਦਵੋਗੇ ਤਾਂ ਉਹਨੂੰ ਉਹ ਲਰਨ ਕਰੂਗਾ। ਤਾਂ ਇਹ ਬਹੁਤ ਬਿਊਟੀਫੁਲੀ ਤੁਸੀਂ ਦੱਸਿਆ ਕਿ ਉਹ ਬੱਚਾ ਕਿਸ ਤਰ੍ਹਾਂ ਕੰਟਰੋਲ ਕਰ ਸਕਦਾ ਆਪਣੀ ਚੀਜ਼ਾਂ ਨੂੰ, ਆਪਣੇ ਨੈਕਸਟ ਟਾਈਮ ਦੇਸ ਬਣੂਗਾ ਉਹ ਟਾਈਮ। ਉਹਦੇ ਵਿੱਚ ਤੁਸੀਂ ਸਿਰਫ ਇੱਕ ਚੀਜ਼ ਨਹੀਂ ਉਹਨੂੰ ਸਿਖਾ ਰਹੇ, ਉਹਨੂੰ ਮਲਟੀਪਲ ਟਾਸਕ ਉਹਨੂੰ ਸਿਖਾ ਰਹੇ ਆ। ਟਾਈਮ ਟੇਬਲ, preparing him for life, isn't it? ਟਾਈਮ ਟੇਬਲ, ਉਹਨੂੰ ਟਾਈਮਸ ਸਿਖਾ ਰਹੇ ਆ ਵੀ ਕਿਸ ਤਰ੍ਹਾਂ ਰੱਖਣਾ, ਉਹਨੂੰ ਆਪਣਾ ਕੰਟਰੋਲ ਸਿਖਾ ਰਹੇ ਆ, ਉਹਨੂੰ ਸਕੂਲੇ ਟਾਈਮ ਤੇ ਪਹੁੰਚਣਾ ਸਿਖਾ ਰਹੇ ਆ। ਸੋ ਇਹ ਇਟਸ ਰੀਅਲੀ ਨਾਈਸਲੀ, ਜਿਸ ਤਰ੍ਹਾਂ ਤੁਸੀਂ ਕਿਹਾ 4 C's, ਉਹ 4 C's ਨੂੰ ਹਰ ਇੱਕ ਪੇਰੈਂਟ ਨੂੰ ਅਸੀਂ ਆਪਾਂ ਰਿਕੁਐਸਟ ਕਰਦੇ ਕਿ ਤੁਸੀਂ ਐਵਰੀ ਡੇ ਉੱਠਦੇ ਹੀ 4 C's ਨੂੰ ਧਿਆਨ 'ਚ ਰੱਖਿਆ ਕਰੋ। ਜੀ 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 ਜੀ, ਨਾਲੇ ਨਾ ਇਹ ਜਿਹੜਾ ਕੰਟਰੋਲਿੰਗ ਹੈ, another thing I want to share is ਕਿ ਜਿਹੜਾ ਕੰਟਰੋਲਿੰਗ ਬਿਹੇਵੀਅਰ ਹੈ, ਬਿਹੇਵੀਅਰ ਦੇਖੋ ਤੁਹਾਡੇ ਐਕਸ਼ਨਸ ਨੇ ਕੋਈ, ਹੈ ਨਾ, ਐਕਸ਼ਨ, ਐਨੀ ਐਕਸ਼ਨ ਦੇ ਪਿੱਛੇ ਥਾਟ ਹੁੰਦੀ ਹੈ, ਲਾਈਕ ਥਾਟਸ they give rise to actions. ਤੇ ਤੁਹਾਡੇ especially parents, we are running around, thoughts in a normal time, if you do some research, you will see that you'll be amazed that in a day we have more than 60 to 70,000 thoughts. Parent ਦੀ ਲਾਈਫ ਦੇ especially ਉਹ 70,000 ਦੇ ਵਿੱਚ ਮੈਨੂੰ ਲੱਗਦਾ nearly 70,000 is about children, right? And if it's about children, most of the thoughts, they are worry thoughts. Yeah, negative. When I say negative thought, ਬੱਚਿਆਂ ਬਾਰੇ ਨਹੀਂ, ਪਰ ਕੋਈ ਫਿਕਰ, some worry or planning not going ahead, whether it's planning for homework or for holiday or for their future, there is always worry, and that worry turns into anxiety and you don't even realize it's turning anxiety. And when all the mixture of that cocktail eventually turns into controlling outside, under the control ho nahi raha, emotions and feelings, they are not in your control, so outside jehda
ਪਾਰਟ ਹੈ ਉਹ 'ਚ ਤੁਸੀਂ ਕੰਟਰੋਲ ਕਰਦੇ ਹੋ। ਫੋਰ ਐਗਜ਼ਾਮਪਲ ਤੁਹਾਨੂੰ ਬੱਚੇ ਦਾ ਰੂਮ ਟਾਈਡੀ ਚਾਹੀਦਾ ਹੀ ਹੈ, right? I know a parent who will tidy her wardrobes till 12 or 1 o'clock in the night. She can't sleep until she tidy all the wardrobes. Reason ki hega, of course koi nothing wrong if you are tidying up your room or your wardrobes, but what is wrong is your obsession with control outside. ਹੁਣ ਇਹ ਬਹੁਤ deeper issue ਹੈਗਾ। ਇਹਦੇ ਲਈ what we can do as a parent, please look after yourself. ਤੁਹਾਡੇ ਤੁਸੀਂ day to day basis ਦੇ ਵਿੱਚ ਆਪਣੀ look after ਕਿਵੇਂ ਕਰਦੇ ਹੋ, what you do, how much time you spend. ਮੇਰੇ ਕੋਲ ਇੱਕ lady ਆਉਂਦੀ ਹੈ who helps me with my cleaning and ironing and stuff, and what I really like about her is that before coming, she comes once a week, and before every Monday she comes, and before coming to my house she will definitely go to one coffee shop and buy coffee for herself, sit by herself, have a coffee, and then she starts her work. So in a day I think she goes to 2-3 houses, and that's her routine. And she's a mother of 2 autistic children. Need, but she is a parent from whom I'm learning a lot, and that learning is that if you look after yourself, right, if you look after yourself, you can look after your surroundings, which is your work, your children, your family really well. Yeah, ਇੱਥੇ ਆਪਾਂ ਨੂੰ ਇਦਾਂ ਵੀ ਜ਼ਰੂਰ ਬਲਜੀਤ ਜੀ ਦੱਸਣਾ ਚਾਹੀਦਾ ਕਿ ਜਿਹੜੇ ਪੈਰੈਂਟਸ ਆ ਉਹ ਆਪਣੇ ਇਮੋਸ਼ਨਸ ਨੂੰ ਕਿੱਦਾਂ ਕੰਟਰੋਲ ਕਰਨ। ਮੇਰੇ ਖਿਆਲ ਆਪਾਂ ਨੂੰ ਇੱਕ ਐਪੀਸੋਡ ਪੈਰੈਂਟਸ ਤੇ ਵੀ ਲੈ ਕੇ ਆਉਣੀ ਚਾਹੀਦੀ ਆ ਕਿ ਪੈਰੈਂਟਸ ਨੂੰ ਵੀ ਆਪਣੇ ਇਮੋਸ਼ਨਸ ਕਿੱਦਾਂ ਕੰਟਰੋਲ ਕਰਨੇ ਚਾਹੀਦੇ, ਕਿਉਂਕਿ ਉਹ ਅਨਨੋਇੰਗਲੀ ਉਹਨਾਂ ਦਾ ਜਿਹੜਾ ਕੰਟਰੋਲ ਆ obsession ਵਿੱਚ ਬਦਲ ਜਾਂਦਾ। ਮੈਨੂੰ ਥੋੜਾ ਜਿਹਾ ਦੱਸਿਓ ਹੋਰ ਕਿਵੇਂ ਇਮੋਸ਼ਨਸ ਆਪਣੇ ਕਿਵੇਂ ਕੰਟਰੋਲ ਕਰਨ, ਕਿ ਆਪਣੇ ਇਮੋਸ਼ਨਸ ਨੂੰ ਕਿੱਦਾਂ ਬੱਚਿਆਂ ਦੇ ਨਾਲ, ਕਿਉਂਕਿ ਬੱਚਿਆਂ ਤੇ ਨਾ ਆਪਣੇ ਇਮੋਸ਼ਨਸ ਨੂੰ ਹੈਵੀ ਕਰ ਦਿਓ, ਕਿਉਂਕਿ ਤੁਸੀਂ ਕਿਸੇ ਹੋਰ ਗੱਲ ਤੋਂ ਅਪਸੈਟ ਆ। ਹਾਂਜੀ, ਤੁਸੀਂ ਕਿਸੇ ਹੋਰ ਗੱਲ ਤੋਂ ਅਪਸੈਟ ਆ ਔਰ ਤੂੰ ਆਪਣੇ ਉਹ ਬੱਚਿਆਂ ਤੇ ਕੱਢ ਦਿੰਨੇ ਆ ਤੇ ਖਿਜ ਕਿਸੇ ਹੋਰ ਚੀਜ਼ ਦੀ। ਇਹ ਸਰਬਜੀਤ ਸਿਰਫ ਉਦੋਂ ਹੀ ਹੁੰਦਾ when you are looking after yourself, right? When you're giving time to yourself, you are letting that steam get off, and that you will not flip lid with your child. क्योंकि तुसी अपने on time दिता. The example I gave of that helper is because she with 2 autistic children, it's very challenging, and the time of energy and time she spends with their education, with their after school clubs. I've seen her activity, but she's most happy, bubbly, and most people who have that vigor and zeal, and she never stays in a victim mode, kind of relaxed mode, very relaxed, and mode, that only comes on ek coffee ta ek example हैगा कि she likes coffee doesn't mean that cup of coffee in the morning everyone can relax. It's your personal, it's not selfish, but that gives her space, mental space to process all the thoughts, to calm all the unsettling she had previous day. But you look after yourself, as in thought apne liye time kaddo, oh time ho sakta hai. I'm very big on mindfulness and my meditation. This is part of our parenting series we do, and definitely in one of the episode we'll try to elaborate a bit on parents, because ਜਿੱਦਾਂ ਤੁਸੀਂ ਕਿਹਾ ਵੀ ਕਿਸੇ ਨੂੰ obsession ਹੀ ਹੋ ਜਾਂਦਾ, ਕਿਸੇ ਦਾ ਵੀ ਉਹਨੇ wardrobe ਕਰਕੇ। ਇਹ ਜਿਹੜਾ obsession ਆ ਇਹ ਵੀ ਬਹੁਤ ਇੱਕ ਵੱਡੀ ਬਿਮਾਰੀ ਆ, ਕਿਉਂਕਿ ਬੰਦਾ ਲੈਟ ਗੋ ਨਹੀਂ ਕਰਦਾ। ਜਿਹੜੇ ਪੈਰੈਂਟ ਆ ਉਹਨਾਂ ਨੂੰ ਮੇਰੇ ਖਿਆਲ ਗੁੱਡ ਪੈਰੈਂਟਸ ਦੇ ਵਿੱਚ ਇਹ ਵੀ ਜ਼ਰੂਰ ਆ ਕਿ ਚੀਜ਼ਾਂ ਨੂੰ ਲੈਟ ਗੋ ਵੀ ਕਰਨਾ ਚਾਹੀਦਾ। ਉਹਨਾਂ ਨੂੰ ਕਲਿੰਗ ਹੋ ਕੇ ਤੁਸੀਂ ਫਿਰ ਉਹ ਆਪਣੇ ਆਪ ਵਿੱਚ ਇਸ ਤਰ੍ਹਾਂ ਟਾਈਟ ਹੋਈ ਜਾਂਦੇ ਆ, ਰਿਲੈਕਸ ਨਹੀਂ ਹੁੰਦੇ। ਉਹੀ ਫਿਰ ਤੁਹਾਡੇ ਬੱਚਿਆਂ ਤੇ ਨਿਕਲਦੀ ਆ, ਉਹੀ ਤੁਹਾਡੇ ਬੱਚੇ ਤੁਹਾਡੇ ਸਿੱਖਦੇ ਆ ਕਿ ਤੁਸੀਂ ਹਰ ਇੱਕ ਛੋਟੀ ਗੱਲ ਤੇ ਸਨੈਪ ਹੁੰਨੇ ਆ, ਹਰ ਛੋਟੀ ਗੱਲ ਤੇ it's like a vicious circle, ਔਰ
ਇੰਨਾ ਸਾਡੇ ਬਿਹੇਵੀਅਰ ਦਾ ਅਸਰ ਆਪਣੇ ਬੱਚਿਆਂ ਤੇ ਪੈਂਦਾ ਆ, ਆਪਾਂ ਬਿਲਕੁਲ ਰਿਅਲਾਈਜ਼ ਨਹੀਂ ਕਰਦੇ ਕਿ ਬੱਚੇ ਉਹੀ ਸਿੱਖਦੇ ਆ ਜੋ ਪੈਰੈਂਟਸ ਕਰਦੇ ਆ। ਤਾਂ ਇੱਥੇ ਕਰਕੇ ਜਦੋਂ ਫਿਰ ਆਪਾਂ ਕੰਟਰੋਲਿੰਗ ਹੋ ਜਾਂਦੇ ਆ ਤੇ ਫਿਰ ਬੱਚੇ ਵੀ ਕੰਟਰੋਲਿੰਗ ਹੋ ਕੇ ਉਹ ਫਿਰ ਆਪਣੇ ਸਿਬਲਿੰਗ ਤੇ ਕੰਟਰੋਲ ਕਰਦੇ ਆ। ਇੱਥੇ ਮੈਂ ਆ ਰਹੀ ਸੀ ਕਿ ਉਹ ਬੱਚੇ ਅਸੀਂ ਆਪਣੀ ਫੈਮਿਲੀ 'ਚ ਦੇਖਿਆ ਆ, ਬੱਚੇ ਜਿੱਦਾਂ ਵੱਡਾ ਬੱਚਾ ਛੋਟੇ ਨੂੰ ਮਾਰ ਦਿੰਦਾ ਆ ਵੀ ਕਿ ਜੇ ਮਾਂ ਨੇ ਆਪਣੇ ਬੱਚੇ ਨੂੰ ਮਾਰਿਆ ਉੱਥੋਂ ਉਹ ਸਿੱਖ ਜਾਂਦਾ ਮਾਰਨਾ। ਤੇ ਫਿਰ ਬੱਚੇ ਨੂੰ ਉਹ ਆਪਾਂ ਹੀ ਸਿਖਾਲਦੇ ਆ ਕਿ ਬੱਚਾ ਵੀ ਫਿਰ ਜਿਹੜਾ ਆਲਡਸਟ ਹੁੰਦਾ ਆ ਉਹ ਫਿਰ ਕੰਟਰੋਲ ਕਰਨ ਲੱਗ ਜਾਂਦਾ ਵਾ। ਉੱਦਾਂ ਤਾਂ ਆਪਾਂ ਥੋੜਾ ਬਹੁਤ ਕੰਟਰੋਲ ਵੱਡੇ ਨੂੰ ਦਿੰਦੇ ਆ ਕਿ ਚੱਲ ਤੂੰ ਹੁਣ ਵੱਡਾ ਹੋ ਗਿਆ ਤੇ ਆ ਤੇਰੀ ਡਿਊਟੀਜ਼ ਬਣਦੀ ਆ ਜੀ ਦੇਣੀ ਵੀ ਚਾਹੀਦੀ ਆ, ਪਰ ਉਹਨੂੰ ਆਪਾਂ ਮਾਈਂਡ ਦੇ ਵਿੱਚ ਰੱਖ ਕੇ ਕਿ ਇਹ ਕਿਤੇ ਕੰਟਰੋਲਿੰਗ ਮੋਡ ਦੇ ਵਿੱਚ ਨਾ ਹੋ ਜਵੇ। ਇਹ ਡਿਊਟੀ ਸਮਝ ਕੇ ਕਰੇ ਕਿ ਇਹ ਦਿਸ ਇਜ਼ ਮਾਈ part of the responsibilities because we're all one team and this is my responsibility towards my sibling and my parents and I'm going to do this and ਇਹ ਜਿੱਦਾਂ ਬਹੁਤ ਜ਼ਰੂਰੀ ਆ। You know, only awareness, just one awareness. If from this episode, if you want to take one wisdom nugget, I would say that this awareness that if unknowingly you are controlling, your child will be controlling his or her life. ਰਾਈਟ, ਤੁਸੀਂ ਆਪਣੇ ਲਈ ਜੇ ਨਹੀਂ ਕਰਨਾ, ਤੁਸੀਂ ਆਪਣੇ ਬੱਚਿਆਂ ਲਈ ਬਹੁਤ ਕੁਝ ਕਰ ਰਹੇ ਹੋ। ਤੁਸੀਂ ਜੇ ਆਪਣੇ ਨਹੀਂ ਕਰਨਾ, ਯੂ ਡੂ ਇਟ ਫॉर योर ਚਾਈਲਡ ਬਿਕੋਜ਼ ਉਹ more damaging ਹੈਗਾ if your child is coming in that control mode. So look after yourself, ਆਪਣੀ mental, physical health ਹੈ ਜਿਹੜੀ, emotional health ਹੈ, ਇਹ ਤਿੰਨਾਂ ਚੀਜ਼ਾਂ ਦਾ ਬਹੁਤ ਜ਼ਿਆਦਾ ਖਿਆਲ ਰੱਖਣਾ ਹੈ। And for that, if you sit 10-15 minutes every day, 10-15 minutes for you, devote to your exercise, devote to clear those 60 to 70,000 thoughts hai unhon thoda ja gap do, as in just give a little break so that you can clear the cloud of thoughts. And there's so various techniques to do it, and one of them is meditation or relaxation or mindfulness. We'll do entire episode on how you can dilute this condensed thoughts, worries ਨੂੰ ਕਿਵੇਂ ਥੋੜਾ ਜਿਹਾ dilute ਕਰ ਸਕਦੇ ਹੋ ਤੇ ਆਪਣੇ ਆਪ ਨੂੰ ਕਿਵੇਂ ਟਾਈਮ ਦੇ ਸਕਦੇ ਹੋ 10 to 15 minutes. Do that, your mind slowly get used to having that space. ਜਦੋਂ ਥੋੜੀ ਦੇਰ ਤੁਹਾਡੇ ਮਾਈਂਡ ਨੂੰ ਐਮਟੀ ਕਰ ਲਿਆ ਤੁਸੀਂ, ਰਾਈਟ, ਮੈਂ ਇੰਨੀ ਅਵੇਅਰਨੈਸ ਆ ਗਈ ਤੁਹਾਨੂੰ, ਤੁਹਾਡਾ ਜਿਹੜਾ ਕੰਟਰੋਲਿੰਗ ਬਿਹੇਵੀਅਰ ਹੈ slowly it gonna release. Once you are in that space, ਤੁਹਾਡੇ ਬੱਚੇ ਤੇ ਆਟੋਮੈਟਿਕਲੀ ਸਾਰਾ ਕੁਝ ਉਹ ਕਾਮਿੰਗ ਇਨਵਾਇਰਨਮੈਂਟ ਹੈ ਉਹ ਰੱਬ ਹੋ ਜਾਣਾ ਹੈ। ਹਾਂਜੀ, ਇੱਥੇ ਫਿਰ ਆਪਾਂ ਆਪਣੇ ਦੇਖਣ ਵਾਲੇ ਪੇਰੈਂਟਸ ਨੂੰ ਇਹ ਜ਼ਰੂਰ ਕਰਾਂਗੇ ਵੀ ਤੁਸੀਂ ਆਪਣੇ ਸੈਲਫ ਦਾ ਅਵੇਅਰ ਜ਼ਰੂਰ ਕਰਿਓ ਜਦੋਂ ਵੀ ਆਪਾਂ ਸੋਚਦੇ ਹਾਂ। ਜਿਹੜਾ ਅੱਜ ਦਾ ਸਾਡਾ ਟੌਪਿਕ ਸੀ ਕੰਟਰੋਲਿੰਗ ਪੇਰੈਂਟਸ ਕਿੱਦਾਂ ਆ ਤਾਂ ਜਾਂ ਕੰਟਰੋਲਿੰਗ ਬੱਚੇ ਕਿੱਦਾਂ ਆ, ਇਹਦੇ ਵਿੱਚ ਤੁਸੀਂ ਜ਼ਰੂਰ ਅੱਗੇ ਤੋਂ ਧਿਆਨ ਰੱਖਣਾ ਔਰ ਇਹ ਐਪੀਸੋਡ ਦੇਖ ਕੇ ਸਾਨੂੰ ਦੱਸਣਾ ਵੀ ਜ਼ਰੂਰ ਕਿ ਤੁਸੀਂ ਹੋਰ ਵੀ ਕੁਝ ਜਾਣਨਾ ਚਾਹੁੰਦੇ ਆ ਜਾਂ ਤਾਂ ਸਾਡੇ ਪ੍ਰੋਗਰਾਮ ਵਿੱਚ ਕੋਈ ਕਮੀਆਂ ਸੀ ਉਹ ਵੀ ਜ਼ਰੂਰ ਸਾਨੂੰ ਦੱਸਿਓ। ਪਰ ਕੰਟਰੋਲਿੰਗ ਦੇ ਵਿੱਚ ਤੁਸੀਂ ਕੌਨਸ਼ੀਅਸਲੀ ਜਰਾ ਸੋਚ ਕੇ ਦੇਖਿਓ ਕਿ ਜਦੋਂ ਤੁਸੀਂ ਆਪਣੇ ਬੱਚਿਆਂ ਦੇ ਨਾਲ ਕੋਈ ਵੀ ਟੈਕਨੀਕਸ ਕਰਦੇ ਆ, ਕੁਝ ਵੀ ਕਰਦੇ ਆ, ਉਹਦੇ ਵਿੱਚ ਕਿਤੇ ਤੁਸੀਂ ਆਪਣੇ ਬੱਚੇ ਨੂੰ ਕੰਟਰੋਲਿੰਗ ਦੀ ਫੀਲਿੰਗ ਤਾਂ ਨਹੀਂ ਦੇ ਰਹੇ ਜਿਹੜੇ ਕਿ ਬੱਚਾ ਬਹੁਤ ਵਿਸ਼ੀਅਸਲੀ ਆਪਣੇ ਦਿਮਾਗ ਦੇ ਵਿੱਚ ਰਜਿਸਟਰ ਕਰ ਰਿਹਾ ਤੇ ਫਿਰ ਉਹਨੂੰ ਉਹ ਜਾ ਕੇ ਫਿਰ ਅਪਲਾਈ ਹੋਰ ਬੱਚਿਆਂ ਤੇ ਕਰੇਗਾ ਜਾਂ ਸਿਬਲਿੰਗ ਤੇ ਕਰੇਗਾ। ਸੋ ਇਹਦੇ ਵਿੱਚ ਤੁਹਾਨੂੰ ਇੰਨਾ ਜ਼ਿਆਦਾ ਅਲਰਟ ਰਹਿਣ ਦੀ ਜ਼ਰੂਰਤ ਆ ਕਿ ਤੁਸੀਂ ਆਪਣੇ ਬੱਚੇ ਨੂੰ ਕੰਟਰੋਲ ਤਾਂ ਨਹੀਂ ਕਰਦੇ। ਤਾਂ ਇਸ ਕਰਕੇ ਤੁਸੀਂ ਜ਼ਰੂਰ ਇਹ ਐਪੀਸੋਡ ਦੇਖਿਓ ਤੇ ਸਾਨੂੰ ਦੱਸਿਓ ਵੀ ਕਿ ਤੁਹਾਨੂੰ ਇਹ ਤੋਂ ਹੈਲਪ ਮਿਲੀ ਆ ਕਿ ਨਹੀਂ ਮਿਲੀ। ਜੇ ਨਹੀਂ ਮਿਲੀ ਤਾਂ ਤੁਸੀਂ ਹੋਰ ਕਿਹੜੇ ਐਪੀਸੋਡ ਤੁਸੀਂ ਚਾਹੁੰਦੇ ਆ, ਕਿਹੜੇ ਸਬਜੈਕਟ ਤੇ ਤੁਸੀਂ ਇਹ ਟੋਕ ਚਾਹੁੰਦੇ ਆ, ਕਿਉਂਕਿ ਬਲਜੀਤ ਜੀ ਤਾਂ ਸਪੈਸ਼ਲਿਸਟ ਹੈ ਨਿਊਰੋ ਸਾਇੰਸ ਤੇ ਉਹ ਇਸ ਸਬਜੈਕਟ ਤੇ ਬਹੁਤ ਵੱਡੀ ਰਿਸਰਚ ਵੀ ਕੀਤੀ ਹੈ, ਉਹਨਾਂ ਨੇ ਕਿਤਾਬਾਂ ਵੀ ਲਿਖੀਆਂ ਆ। ਤੁਸੀਂ ਜ਼ਰੂਰ ਇਹਨਾਂ ਦੀ ਵੈਬਸਾਈਟ ਤੇ ਜਾ ਕੇ, ਇਹਨਾਂ ਦੇ ਈਮੇਲ ਤੇ ਜਾ ਕੇ ਤੁਸੀਂ ਇਹਨਾਂ ਦੀ ਕਿਤਾਬਾਂ ਈ ਬੁੱਕ ਤੇ ਵੀ ਲੈ ਸਕਦੇ ਆ। ਤਾਂ ਤੁਸੀਂ ਜ਼ਰੂਰ ਜਾ ਕੇ ਕਰਿਓ ਕਿਉਂਕਿ ਇਹ ਜਿਹੜੇ ਬੱਚਿਆਂ ਨੂੰ ਆਪਾਂ ਬ੍ਰਿੰਗ ਅਪ ਕਰਨਾ ਹੈ, ਆਪਾਂ ਬੱਚਿਆਂ ਦੀ ਬੁਨਿਆਦ ਆ, ਉਹਦੀ ਲਾਈਫ ਦੀ ਬੁਨਿਆਦ ਆਪਾਂ ਸੈੱਟ ਕਰ ਰਹੇ ਹਾਂ ਕਿ ਉਹ ਅੱਗੇ ਜਾ ਕੇ ਗੁੱਡ ਹਿਊਮਨ ਬੀਇੰਗ ਬਣੇ ਤੇ ਉਹਨਾਂ ਨੂੰ ਲਾਈਫ ਦੇ ਵਿੱਚ ਕੋਈ ਪ੍ਰੋਬਲਮਸ ਨਾ ਹੋਣ। ਇਸ ਕਰਕੇ ਹਾਂਜੀ ਬਲਜੀਤ ਜੀ, ਹੁਣ ਆਪਾਂ ਟਾਈਮ ਹੋ ਚੱਲਿਆ ਆ ਤੇ ਤੁਸੀਂ ਆਖਰ ਦੇ ਵਿੱਚ ਆਪਣੇ ਸਰੋਤਿਆਂ ਨੂੰ ਕੀ ਕਹਿਣਾ ਤੇ ਫਿਰ ਆਪਾਂ ਫਿਨਿਸ਼ ਕਰਦੇ ਹਾਂ। ਠੀਕ ਹੈ, ਥੈਂਕ ਯੂ ਸਰਬਜੀਤ ਜੀ। ਆਈ ਥਿੰਕ ਆਈ said it all ਤੇ ਮੇਰਾ ਲਾਸਟ ਜਿਹੜਾ ਲਾਈਨ ਹੋਊਗੀ ਇਸ ਐਪੀਸੋਡ ਵਾਸਤੇ ਕਿ
take ownership, take control of yourself. ਹਾਂਜੀ ਤੇ ਸਾਰੀ ਜਿਹੜੇ ਕੰਟਰੋਲਿੰਗ ਜਿਹੜਾ ਟੌਪਿਕ ਦਾ ਹੈਗਾ ਉਹ ਹੈਗਾ just look after yourself. And that's I will underline loads of times. Look after yourself, which parents they don't do. They are very busy in their lives. They ਉਸ mad rush ਦੇ ਵਿੱਚ ਆਪਾਂ ਬਹੁਤ easily ਭੁੱਲ ਜਾਂਦੇ ਹਾਂ that what actually we are trying to achieve out of it. ਹਾਂਜੀ ਸਤਿ ਸ਼੍ਰੀ ਅਕਾਲ ਜੀ, ਥੈਂਕ ਯੂ ਵੈਰੀ ਮਚ. Thank you very much.